इस वेले ये लग रहा कि अगले तिना दिन 64 साल का रिकॉर्ड टुट सकता। अगले 3 तो 4 दिन यह कहा जा रहा है कि गर्मी अपने रिकॉर्ड अजे तोड़ूगी। मुल्क की 70% जड़ा हिस्सा वेद इस वे बहुत जबरदस्त गर्मी पै रही है। देश की 80% आबादी इस वे इस गर्मी की चपेट के तापमान है वह 47 तो 48 डिग्री तक पहुँच सकता। जदों कणक पकदियां सी नेहरियां ते कुछ मीह ते कुछ गड़ेमारी आ जाती हुंदी सीगी ते कुछ दिन सौखे लंघ जांदे सी। ऐतकी इक्को दिन जिहड़ा वह मौसम खराब होया। कैप्टन अमरिंदर सिंह होरां दे सत्ता दे विच हुंदिआं इत्थे जिहड़ा पटियाला सीगा उह धरनिआं दा गढ़ बणिआ रिहा। इन्नी कुट पैंदी बेरोजगारां नूं जां कच्चिआं नूं इत्थे पटियाले दे विच मैं देखी डेली जड़ा दी YPS चौंक। ईवन गूगल दे उत्ते जदों तुसीं सर्च करदे सी तां उत्थे इह जिहड़ा उह लिखिआ आउंदा सीगा कि बेरोजगारां नूं कुट्टण वाली जगह। अपने दफ्तर दे बाहर मनप्रीत सिंह बादल होरां ने लिख के लाया होया सीगा कि पंजाब दा खजाना इन्ने माड़े हालात दे विच है कि मैं तुहानूं चाह ते बिस्कुट नहीं खवा सकदा। वह चाह ते बिस्कुटां दे पैसे बचा के पंजाब दा खजाना भरन दे चक्करां दे विच सी। आड़ जी एक ओला रख्या होया कि मैं बहुत भला मानसा। तो जो भर्तियां की गल आई है तो वह मनप्रीत सिंह बादल होरां ने अपने नाल जिहड़े काम करदे उन्हां दे न्याणे तक सारे दे सारे फिट करवा छड़े। लोगों को लारा ये ला दिता कैप्टन ने सहु चुकी घर घर नौकरी पक्की। हुण शायद लोगों को यह समझ नहीं आया उदों कि कैप्टन ने सहु चुकी अपने घर नौकरी पक्की। तां इट पुट्टियां जिहड़े उह स्कैंडल पए ने। किसी टाइम यह हुंदा सी खा लिया सो लाहे दा बाकी अहमद शाह दा। इस तरह कुछ नहीं गा, अहमद शाह सरकारां दे विच बैठे रहिंदे रहे। जल्लियांवाले बाग दा एडा वड्डा साका होया, असी 100 साला भी मना लिया उहदा, अजे तक यह गिणती नहीं हो सकी कि जल्लियांवाले बाग दे विच किन्ने लोग एग्जैक्टली शहीद होए सन। जल्लियांवाले बाग दे उत्ते तुसी इन्ने पैसे ला के उहनूं चमकदार बना दिता, अट्रैक्टिव बना दिता, पर तुहाडे कोल इह डाटा नहीं हैगा कि उत्थे किन्ने लोग शहीद होए। पूरे मुल्क भर दे विच इश्तिहार दित्ते जा सकदे आ, पाकिस्तान दे नाल गल करके इश्तिहार दित्ते जा सकदे आ, ते इह डाटा घट्टो घट्ट इकट्ठा हो जाए इह तां पता लगे किन्ने लोग उत्थे शहीद होए सन। ਸਤਿ ਸ਼੍ਰੀ ਅਕਾਲ ਪੰਜਾਬੀ ਨੈਸ਼ਨਲ ਟੀਵੀ ਦੇਖ ਰਹੇ ਦਰਸ਼ਕਾਂ ਨੂੰ ਜੀ ਆਇਆਂ। ਪ੍ਰੋਗਰਾਮ ਸੱਚੀਆਂ ਤੇ ਖਰੀਆਂ ਪੰਨੂ ਦੀਆਂ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹੋ ਗਏ ਹਾਂ। ਅੱਜ ਦੇ ਪ੍ਰੋਗਰਾਮ 'ਚ ਗੱਲ ਕਰਾਂਗੇ ਗਲੋਬਲ ਵਾਰਮਿੰਗ ਦੀ, ਕਿਉਂ ਇੰਨੀ ਹੋ ਰਹੀ ਹੈ ਗਲੋਬਲ ਵਾਰਮਿੰਗ ਤੇ ਇਹਦੇ ਹੱਲ ਕੀ ਨੇ ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਇਸ ਤੋਂ ਇਲਾਵਾ ਵਿਧਾਨ ਸਭਾ 'ਚ ਜਿਹੜੀਆਂ ਭਰਤੀਆਂ ਹੋਈਆਂ ਨੇ ਉਹਨਾਂ ਨੂੰ ਲੈ ਕੇ ਪੰਜਾਬ ਸਰਕਾਰ ਜਾਂਚ ਕਰਾਉਣਾ ਚਾਹੁੰਦੀ ਹੈ ਉਹਦੇ ਬਾਬਤ ਵੀ ਗੱਲਬਾਤ ਕਰਾਂਗੇ। ਤੇ ਜਲਿਆਂਵਾਲੇ ਬਾਗ ਦੇ ਸਾਕੇ ਤੋਂ 61 ਸਾਲ ਪਹਿਲਾਂ ਇੱਕ ਹੋਰ ਵੀ ਸਾਕਾ ਹੋਇਆ ਸੀ, ਉਹਦੇ ਬਾਰੇ ਕੀ ਤੱਤ ਹੱਥ 'ਚ ਲੱਗੇ ਨੇ ਉਹ ਵੀ ਸੀਨੀਅਰ ਪੱਤਰਕਾਰ ਬਲਤੇਜ ਪੰਨੂ ਹੋਰੀ ਤੁਹਾਨੂੰ ਦੱਸਣਗੇ। ਸਤਿ ਸ਼੍ਰੀ ਅਕਾਲ ਪੰਨੂ ਸਾਹਿਬ, ਸਵਾਗਤ ਕਰਦੇ ਹਾਂ ਜੀ ਤੁਹਾਡਾ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਬਹੁਤ ਮਿਹਰਬਾਨੀ। ਪ੍ਰੋਗਰਾਮ ਦੀ ਸ਼ੁਰੂਆਤ ਗਰਮੀ ਤੋਂ ਕਰਦੇ ਹਾਂ। ਪੰਜਾਬ ਦੀ ਗੱਲ ਕਰੀਏ ਤੇ 42 ਡਿਗਰੀ ਸੈਲਸੀਅਸ ਅੱਜ ਦਾ ਤਾਪਮਾਨ ਹੈ। ਪੰਜਾਬ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਤਪੇ ਪਏ ਨੇ, ਭੱਠ ਬਣ ਗਏ ਨੇ। ਗਲੋਬਲ ਵਾਰਮਿੰਗ ਬਹੁਤ ਵੱਧ ਗਈ ਹੈ ਪੰਨੂ ਸਾਹਿਬ, ਕੀ ਕਾਰਨ ਹੈ ਕਿ ਇੱਥੋਂ ਤੱਕ ਪਹੁੰਚ ਗਏ ਹਾਂ ਅਸੀਂ? ਦੇਖੋ ਇਹ ਇਸ ਵੇਲੇ ਇਹ ਲੱਗ ਰਿਹਾ ਕਿ ਅਗਲੇ 3 ਦਿਨਾਂ ਦੇ ਵਿੱਚ 64 ਸਾਲਾਂ ਦਾ ਰਿਕਾਰਡ ਟੁੱਟ ਸਕਦਾ ਜੀ। April 1958 ਦੇ ਵਿੱਚ ਜਿਹੜਾ ਬਾੜਮੇਰ ਦੇ ਵਿੱਚ ਸਭ ਤੋਂ ਜ਼ਿਆਦਾ 48.3 ਡਿਗਰੀ ਤਾਪਮਾਨ ਸੀਗਾ, 27 April 1922 ਨੂੰ ਰਾਜਗੜ੍ਹ ਦੇ ਵਿੱਚ 45.6 ਡਿਗਰੀ ਤਾਪਮਾਨ ਰਿਕਾਰਡ ਜਿਹੜਾ ਉਹ ਕੀਤਾ ਗਿਆ। ਐਤਕੀ ਗਰਮੀ ਬਹੁਤ ਅਰਲੀ ਆ ਗਈ। ਜਿਹੜੀ ਲੂ ਆ ਅਕਸਰ ਇਹ ਮਈ ਮਹੀਨੇ ਦੇ ਵਿੱਚ ਸਟਾਰਟ ਹੁੰਦੀ ਹੈ, ਮਈ 10-12 ਤੋਂ ਤਕਰੀਬਨ ਲੂ ਚੱਲਣੀ ਸ਼ੁਰੂ ਹੁੰਦੀ ਹੈ। ਅੱਜ ਜੇ ਤੁਸੀਂ ਬਾਹਰ ਨਿਕਲਦੇ ਹੋ ਤੇ ਬਾਹਰ ਖੜੋਤਾ ਨਹੀਂ ਜਾ ਸਕਦਾ। ਅਗਲੇ 3 ਤੋਂ 4 ਦਿਨ ਇਹ ਕਿਹਾ ਜਾ ਰਿਹਾ ਕਿ ਗਰਮੀ ਆਪਣੇ ਰਿਕਾਰਡ ਅਜੇ ਤੋੜੂਗੀ, ਭਾਵ ਕਿ ਅਜੇ ਗਰਮੀ ਹੋਰ ਵਧੂਗੀ। ਕਿਸ ਜਗ੍ਹਾ ਤੇ ਜਾਊਗੀ ਨਹੀਂ ਕੁਛ ਵੀ ਜਿਹੜਾ ਉਹ ਪਤਾ। ਸਾਡੇ ਜੇ ਆਪਾਂ ਪੰਜਾਬ ਦੀ ਜਿਹੜੀ ਉਹ ਗੱਲ ਕਰੀਏ, ਪੰਜਾਬ, ਹਰਿਆਣਾ, ਹਿਮਾਚਲ ਵੀ ਗਰਮ ਹੈ, ਕਿਉਂਕਿ ਤੁਸੀਂ ਜਾਓਗੇ ਕਿਹੜੇ ਪਾਸੇ ਨੂੰ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਸਾਰੇ ਇਸ ਵੇਲੇ ਤਪ ਰਹੇ ਆ ਜੀ।
ਮੁਲਕ ਦੀ 70% ਜਿਹੜਾ ਹਿੱਸਾ ਉਹਦੇ ਵਿੱਚ ਇਸ ਵੇਲੇ ਬਹੁਤ ਜ਼ਬਰਦਸਤ ਗਰਮੀ ਪੈ ਰਹੀ ਹੈ। ਦੇਸ਼ ਦੀ 80% ਆਬਾਦੀ ਇਸ ਵੇਲੇ ਇਸ ਗਰਮੀ ਦੀ ਚਪੇਟ ਦੇ ਵਿੱਚ ਹੈ। 33 ਸ਼ਹਿਰਾਂ ਦਾ ਜਿਹੜਾ ਤਾਪਮਾਨ ਹੈ ਉਹ 44 ਡਿਗਰੀ ਨੂੰ ਪਾਰ ਕਰ ਗਿਆ ਜੀ। 7 ਸ਼ਹਿਰਾਂ ਦੇ ਵਿੱਚ ਤਾਪਮਾਨ 45 ਡਿਗਰੀ ਤੋਂ ਵੀ ਜ਼ਿਆਦਾ ਹੋ ਗਿਆ। ਰਾਜਸਥਾਨ, ਪੰਜਾਬ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਮਹਾਰਾਸ਼ਟਰ, ਗੁਜਰਾਤ, ਬਿਹਾਰ, ਝਾਰਖੰਡ ਇਹ ਅਗਲੇ 3 ਦਿਨਾਂ ਦੇ ਵਿੱਚ ਲਗਾਤਾਰ ਤਾਪਮਾਨ ਵਧੂਗਾ। ਮਤਲਬ ਕਿ ਅਪ੍ਰੈਲ ਦੇ ਵਿੱਚ ਤੁਹਾਨੂੰ ਨਵੇਂ ਰਿਕਾਰਡ ਸੈੱਟ ਹੁੰਦੇ ਮਿਲਣਗੇ ਅਗਲੇ 3 ਦਿਨਾਂ ਦੇ ਵਿੱਚ। 28, 29 ਤੇ 30 ਤਰੀਕ ਜਿਹੜੀ ਅੱਜ ਜਿਵੇਂ ਹੈ, 29 ਤੇ 30 ਦੋ ਦਿਨ ਦੀ ਭਿਅੰਕਰ ਲੂ ਜਿਹੜੀ ਆ ਉਹਦੀ ਭਵਿੱਖਬਾਣੀ ਕੀਤੀ ਗਈ ਆ ਮੌਸਮ ਵਿਭਾਗ ਦੇ ਵੱਲੋਂ। ਔਰ ਜਿਹੜਾ ਤਾਪਮਾਨ ਹੈ ਉਹ 47 ਤੋਂ 48 ਡਿਗਰੀ ਤੱਕ ਪਹੁੰਚ ਸਕਦਾ। ਉੱਤਰ ਪ੍ਰਦੇਸ਼ ਦੇ ਵਿੱਚ ਵੀ 3 ਦਿਨਾਂ ਦੇ ਵਿੱਚ ਕੋਈ ਰਾਹਤ ਜਿਹੜੀ ਉਹ ਨਹੀਂ ਦੱਸੀ ਗਈ, ਨਾ ਪੰਜਾਬ ਦੇ ਵਿੱਚ ਕੋਈ ਰਾਹਤ ਦੀ ਖਬਰ ਜਿਹੜੀ ਉਹ ਆ ਰਹੀ ਹੈ। ਗੰਗਾ ਦੇ ਉੱਤੇ ਇਹਦਾ ਅਸਰ ਬਹੁਤ ਵੱਡਾ ਜਿਹੜਾ ਉਹ ਪੈ ਰਿਹਾ। ਗੰਗਾ ਦੇ ਨਰੋਰਾ ਡੈਮ ਤੋਂ ਛੱਡੇ ਜਾਣ ਵਾਲੇ ਪਾਣੀ ਵਿੱਚ ਗੰਗਾ ਦੇ ਜਿਹੜੇ ਪਾਣੀ ਦਾ ਲੈਵਲ ਹੈ ਉਹ ਘੱਟ ਗਿਆ। ਤਾਪਮਾਨ ਵਧਣ ਦੇ ਨਾਲ ਨਰੋਰਾ ਡੈਮ ਤੋਂ ਪਿਛਲੇ 15 ਦਿਨਾਂ ਦੇ ਵਿੱਚ ਪਾਣੀ ਦਾ ਡਿਸਚਾਰਜ ਜਿਹੜਾ ਉਹ ਬਹੁਤ ਘੱਟ ਹੋ ਗਿਆ, 12,000 ਕਿਊਸਿਕ ਤੱਕ ਰਹਿ ਗਿਆ। ਔਰ ਪਿਛਲੇ 5 ਸਾਲਾਂ ਦੇ ਵਿੱਚ ਇਹ ਇਸ ਤਰ੍ਹਾਂ ਹੋਇਆ ਕਿ ਇੰਨੀ ਜ਼ਿਆਦਾ ਗੰਗਾ ਜਿਹੜੀ ਆ ਉਹ ਸੁੱਕ ਗਈ ਆ। ਮੌਸਮ ਵਿਭਾਗ ਦੇ ਅਨੁਸਾਰ ਜਿਹੜਾ ਕੱਲ੍ਹ ਸੀਗਾ ਮੱਧ ਪ੍ਰਦੇਸ਼ ਦੇ ਰਾਜਗੜ੍ਹ ਦੇ ਵਿੱਚ ਤਾਪਮਾਨ 45.6 ਡਿਗਰੀ ਤੱਕ ਪਹੁੰਚ ਗਿਆ। ਔਰ ਬੁੱਧਵਾਰ ਜਿਹੜਾ ਸੀ ਕੱਲ੍ਹ 14 ਸ਼ਹਿਰਾਂ ਦੇ ਵਿੱਚ ਤਾਪਮਾਨ 45 ਡਿਗਰੀ ਤੱਕ ਰਿਹਾ। 14 ਸ਼ਹਿਰ ਭਾਰਤ ਤੇ ਪਾਕਿਸਤਾਨ ਦੇ ਆ ਜਿਨ੍ਹਾਂ ਦੇ ਵਿੱਚ ਇੰਨੀ ਗਰਮੀ ਜਿਹੜੀ ਉਹ ਇਸ ਵੇਲੇ ਪੈ ਰਹੀ ਆ। ਉਹਨਾਂ ਦੇ ਵਿੱਚ ਸੀਜ਼ਨ ਦਾ ਸਭ ਤੋਂ ਜ਼ਿਆਦਾ ਗਰਮ ਦਿਨ ਰਿਹਾ, 41.7 ਡਿਗਰੀ ਸੈਲਸੀਅਸ ਜਿਹੜਾ ਤਾਪਮਾਨ ਇੱਥੇ ਗਿਆ। ਕੁੱਲੂ ਦੇ ਵਿੱਚ ਟੂਰਿਸਟ ਰਿਵਰ ਰਾਫਟਿੰਗ ਜਿਹੜੀ ਆ ਜੀ ਉਹ ਜ਼ਰੂਰ ਹੋ ਰਹੀ ਆ, ਪਰ ਜੇ ਆਪਾਂ ਤਾਪਮਾਨ ਦੀ ਗੱਲ ਕਰੀਏ ਤੇ ਤਾਪਮਾਨ ਉੱਥੇ ਵੀ ਜਿਹੜਾ ਉਹ ਘੱਟ ਨੀਗਾ। ਗੰਗਾਨਗਰ ਭੱਠ ਬਣਿਆ ਪਿਆ, ਬਾੜਮੇਰ, ਫਲੌਦੀ, ਬੀਕਾਨੇਰ, ਜੈਸਲਮੇਰ ਸਾਰੇ ਦੇ ਸਾਰੇ 45 ਡਿਗਰੀ ਨੂੰ ਹੱਥ ਜਿਹੜਾ ਉਹ ਲਾ ਰਿਹਾ। ਜੇ ਤੁਸੀਂ ਗੱਡੀ ਦੇ ਵਿੱਚ ਜਦੋਂ ਅੰਦਰ ਬੈਠਦੇ ਹੋ ਤੇ ਗੱਡੀ ਦਾ ਜਿਹੜਾ ਅੰਦਰੂਨੀ ਤਾਪਮਾਨ ਹੈ ਉਹ ਤੁਹਾਨੂੰ 48 ਡਿਗਰੀ ਇੱਕਦਮ ਜਦੋਂ ਬੈਠਦੇ ਹੋ 48 ਡਿਗਰੀ ਤੱਕ ਸ਼ੋਅ ਕਰਦਾ ਕਿ ਅੰਦਰੂਨੀ ਤਾਪਮਾਨ, ਕਿਉਂਕਿ ਸ਼ੀਸ਼ੇ ਦੇ ਵਿੱਚ ਦੀ ਆ ਕੇ ਜਿਹੜੀ ਗਰਮੀ ਆ ਉਹ ਬਹੁਤ ਜ਼ਿਆਦਾ ਡਬਲ ਜਿਹੜੀ ਉਹ ਹੋ ਜਾਂਦੀ ਹੈ। ਇੱਕ ਤਾਂ ਜਿਹੜੀ ਸਭ ਤੋਂ ਜਿਹੜੀ ਵੱਡੀ ਗੱਲ ਹੈ ਉਹ ਇਹ ਆ ਕਿ ਜਿਹੜੇ ਜਦੋਂ ਤੁਸੀਂ ਬੈਠਦੇ ਹੋ ਗੱਡੀ ਦੇ ਵਿੱਚ ਉਦੋਂ ਉਹਨੂੰ ਉਹਦੇ ਸ਼ੀਸ਼ੇ ਕੁਛ ਮਿੰਟ ਦੇ ਵਾਸਤੇ ਖੋਲੋ, ਫਿਰ ਉਸ ਗੱਡੀ ਦੇ ਵਿੱਚ ਬੈਠੋ। ਨਹੀਂ ਤਾਂ ਇਹ ਕਿਹਾ ਜਾਂਦਾ ਕਿ ਜਿਹੜੀ ਅੰਦਰ ਉਹਦੇ ਗਰਮੀ ਇਕੱਠੀ ਹੋਈ ਆ ਉਹ ਤੁਹਾਨੂੰ ਵੱਡੀ ਬਿਮਾਰੀ ਜਿਹੜੀ ਆ ਉਹਨੂੰ ਸੱਦਾ ਦੇਣ ਵਾਲੀ ਗੱਲ ਹੁੰਦੀ ਹੈ ਕਿ ਉਹ ਜਿਹੜੀ ਪਲਾਸਟਿਕ ਦੇ ਕਿਉਂਕਿ ਇੰਟੀਰੀਅਰ ਨੇ ਜਿਹੜੇ ਉਹਦੇ ਵਿੱਚੋਂ ਜਿਹੜੀ ਗੈਸ ਟਾਈਪ ਦੀ ਨਿਕਲਦੀ ਆ ਉਹ ਸਕਿਨ ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਨੇ ਉਹਦੇ ਵਾਸਤੇ ਇਹ ਕਿਹਾ ਜਾਂਦਾ ਕਿ ਬੜੀ ਖਤਰਨਾਕ ਹੈ ਉਹ। ਤੋ ਇਸ ਕਰਕੇ ਇੰਨਾ ਕੁ ਧਿਆਨ ਜਿਹੜਾ ਉਹ ਜ਼ਰੂਰ ਰੱਖੋ। ਦੂਸਰੀ ਗੱਲ ਜਿਹੜੀ ਸਭ ਤੋਂ ਵੱਡੀ ਇਸ ਵੇਲੇ ਚੱਲ ਰਹੀ ਹੈ ਜੀ ਉਹ ਹੈ ਗਲੋਬਲ ਵਾਰਮਿੰਗ ਦੀ, ਕਿ ਗਲੋਬਲ ਵਾਰਮਿੰਗ ਕਿਸ ਲੈਵਲ ਤੱਕ ਜਿਹੜੀ ਉਹ ਚਲੀ ਗਈ ਹੋਈ ਹੈ। ਇਹਦੇ ਵਾਸਤੇ ਕੋਈ ਕਿਸੇ ਨੂੰ ਕਸੂਰਵਾਰ ਠਹਿਰਾਈ ਜਾਂਦਾ, ਕੋਈ ਕਿਸੇ ਨੂੰ ਕਸੂਰਵਾਰ ਠਹਿਰਾਈ ਜਾਂਦਾ, ਆਪਣੇ ਉੱਤੇ ਜ਼ਿੰਮੇਵਾਰੀ ਲੈਣ ਦੇ ਵਾਸਤੇ ਕੋਈ ਤਿਆਰ ਨਹੀਂ ਜੀ। ਨਾ ਕਿਸਾਨ ਇਹਦੀ ਜ਼ਿੰਮੇਵਾਰੀ ਲੈਣ ਲਈ ਤਿਆਰ ਨੇ, ਨਾ ਇੰਡਸਟਰੀ ਇਹਦੀ ਜ਼ਿੰਮੇਵਾਰੀ ਲੈਣ ਦੇ ਵਾਸਤੇ ਤਿਆਰ ਹੈ, ਨਾ ਕੋਈ ਇੰਡੀਵਿਜੁਅਲ ਲੋਕ ਜਿਹੜੇ ਨੇ ਉਹ ਇਹਦੀ ਜ਼ਿੰਮੇਵਾਰੀ ਲੈਣ ਦੇ ਵਾਸਤੇ ਤਿਆਰ ਨੇ। ਤੁਸੀਂ ਹਾਈਵੇ ਤੇ ਕਿਸੇ ਵੇਲੇ ਵੀ ਨਿਕਲ ਜਾਓ, ਤੁਹਾਨੂੰ ਜਿਹੜਾ ਉਹ ਟ੍ਰੈਫਿਕ ਹੈ ਇੰਨਾ ਦਿਸਦਾ ਕਿ ਫੁੱਲ ਭਰੀਆਂ ਹੋਈਆਂ ਨੇ ਗੱਡੀਆਂ, ਵੱਡੀਆਂ ਤੋਂ ਵੱਡੀਆਂ ਆ ਗਈਆਂ, ਔਰ ਡੀਜ਼ਲ ਦੇ ਨਾਲ ਚੱਲਣ ਵਾਲੀਆਂ ਗੱਡੀਆਂ ਖਾਸ ਤੌਰ ਦੇ ਉੱਤੇ ਪੋਲਿਊਸ਼ਨ ਜ਼ਿਆਦਾ ਬਣਾਉਂਦੀਆਂ ਨੇ। ਜਦੋਂ ਤਾਪਮਾਨ ਇੰਨਾ ਹੈ ਤੇ ਉਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਪਾਸੇ ਵੱਲ ਨੂੰ ਜਾਂਦਾ। ਮੇਰੇ ਕੁਝ ਦੋਸਤ ਹੁਣੇ ਗਏ ਜਿਹੜੇ ਇੱਧਰੋਂ ਬਠਿੰਡੇ ਤੋਂ ਆਏ ਹੋਏ ਸੀਗੇ, ਉਹ ਦੱਸ ਰਹੇ ਸੀਗੇ ਕਿ ਰਸਤੇ ਦੇ ਵਿੱਚ ਜਿਹੜੀ ਲੱਗੀ ਅੱਗ ਹੈ ਨਾੜ ਵਾਲੀ, ਉਹਨੇ ਸਾਈਡਾਂ ਸਾਰੀਆਂ ਦੇ ਉੱਤੇ ਅੱਗ ਲੱਗੀ ਹੋਈ ਆ। ਉਹ ਅੱਗ ਜਿਹੜੇ ਹਾਈਵੇ ਦੇ ਵਿਚਾਲੇ ਜਿਹੜੀ ਥਾਂ ਛੱਡੀ ਹੁੰਦੀ ਉਹਦੇ ਉੱਤੇ ਵੀ ਪਹੁੰਚੀ ਹੋਈ ਆ, ਉੱਤੋਂ ਟੱਪ ਕੇ ਦੂਜੇ ਪਾਸੇ ਵੀ ਜਾ ਕੇ ਲੱਗੀ ਹੋਈ ਹੈ। ਆਪਾਂ ਕੱਲ੍ਹ ਵੀ ਵਿਸਥਾਰ ਦੇ ਵਿੱਚ ਗੱਲ ਕੀਤੀ ਸੀਗੀ ਕਿ ਕਿਵੇਂ ਮੂਣਕ ਨੇੜਲੇ ਜਿਹੜੇ ਕੁਛ ਪਿੰਡ ਸੀ ਅੱਧੀ ਦਰਜਨ ਦੇ ਕਰੀਬ, ਉਹਨਾਂ ਨੂੰ ਅੱਗ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ।
ਜਿਹੜੀਆਂ ਚਿਮਨੀਆਂ ਦੇ ਵਿੱਚੋਂ ਨਿਕਲਦਾ ਧੂੰਆਂ, ਹੁਣ ਸਮੱਸਿਆ ਇਹ ਆ ਕਿ ਉਹਨੂੰ ਕਿਵੇਂ ਬੰਦ ਕੀਤਾ ਜਾਵੇ। ਇੰਡਸਟਰੀ ਤੁਸੀਂ ਛੱਡ ਨਹੀਂ ਸਕਦੇ, ਇੰਡਸਟਰੀ ਬੰਦ ਨਹੀਂ ਕਰ ਸਕਦੇ। ਕਿਸਾਨ ਨਹੀਂ ਮੰਨਦਾ, ਉਹ ਕਹਿੰਦਾ ਮੈਂ ਤਾਂ ਅੱਗ ਲਾਊਂਗਾ ਹੀ ਲਾਊਂਗਾ। ਵੱਡੀਆਂ ਗੱਡੀਆਂ ਜਾਂ ਜਿਵੇਂ ਇੱਕ ਗੱਲ ਚੱਲਦੀ ਆ, ਜਿਹੜਾ ਅਰਥ ਡੇ ਹੁੰਦਾ ਇੱਕ ਦਿਨ, ਵਿਦੇਸ਼ਾਂ ਦੇ ਵਿੱਚ ਇਸ ਅਰਥ ਡੇ ਦਾ ਬਹੁਤ ਵੱਡਾ ਮਹੱਤਵ ਹੈ। ਲਾਈਟਾਂ ਬੰਦ ਕੀਤੀਆਂ ਜਾਂਦੀਆਂ ਨੇ, ਉਹ ਗਲੋਬਲ ਵਾਰਮਿੰਗ ਦੀ ਵਜ੍ਹਾ ਕਰਕੇ ਲੋਕਾਂ ਨੂੰ ਅਵੇਅਰਨੈਸ ਜਿਹੜੀ ਆ ਉਹਦੇ ਵਾਸਤੇ ਕ੍ਰੀਏਟ ਕੀਤੀ ਜਾਂਦੀ ਹੈ। ਜਦੋਂ ਤੋਂ ਜਿਹੜੀ ਖੁੱਲ੍ਹੀ ਮੰਡੀ ਹੋ ਗਈ ਉਦੋਂ ਤੋਂ ਮੇਰੀ ਜਾਚੇ ਇਹ ਗਲੋਬਲ ਵਾਰਮਿੰਗ ਇਸ ਕਰਕੇ ਵਧਣੀ ਸ਼ੁਰੂ ਹੋ ਗਈ ਕਿ ਪਹਿਲਾਂ ਜਿਹੜਾ ਜਿੰਦਾ ਕੁੰਡਾ ਕਿਸੇ ਟਾਈਮ ਹੁੰਦਾ ਸੀਗੀਆਂ, ਜਿਹੜੀਆਂ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਨੇ ਉਹਨਾਂ ਦਾ, ਉਹ ਲਗਭਗ ਸਮਾਪਤ ਹੋ ਗਿਆ। ਉਹ ਜਿੰਦਾ ਕੁੰਡਾ ਰਿਹਾ ਨਹੀਂ। ਮੁਲਕਾਂ ਨੇ ਵਪਾਰ ਜਿਹੜਾ ਇੱਕ ਦੂਜੇ ਦੇ ਨਾਲ ਉਹੀ ਜ਼ਿਆਦਾ ਪਹਿਲ ਦੇ ਆਧਾਰ ਦੇ ਉੱਤੇ ਰੱਖ ਲਿਆ, ਔਰ ਉਹਦੇ ਵਪਾਰ ਤੋਂ ਬਿਨਾਂ ਉਹ ਕੁਛ ਹੋਰ ਸੋਚਣ ਦੇ ਵਾਸਤੇ ਤਿਆਰ ਨਹੀਂ। ਜਿਹੜੀਆਂ ਗੈਸਾਂ ਨੇ ਉਹ ਕਿਸ ਤਰੀਕੇ ਦੇ ਨਾਲ ਚੱਲ ਰਹੀਆਂ ਨੇ, ਤੁਸੀਂ ਅੰਦਾਜ਼ਾ ਲਾਓ। ਜਦੋਂ ਆਪਾਂ ਕਿਤੇ ਏਅਰਪੋਰਟ ਦੇ ਉੱਤੇ ਜਦੋਂ ਜਾਂਦੇ ਹਾਂ ਕਿ ਜਿਹੜੇ ਬਹੁਤ ਬਿਜ਼ੀ ਏਅਰਪੋਰਟ ਨੇ, ਜਿਹਨਾਂ ਦੇ ਵਿੱਚ ਦਿੱਲੀ ਦਾ ਏਅਰਪੋਰਟ ਵੀ ਹੈਗਾ ਇੰਟਰਨੈਸ਼ਨਲ ਏਅਰਪੋਰਟ, ਉਹਦੇ ਤੋਂ ਕਿੰਨੇ ਮਿੰਟ ਦੇ ਵਿੱਚ ਕਿੰਨੀਆਂ ਫਲਾਈਟਾਂ ਜਿਹੜੀਆਂ ਉਹ ਚੜ੍ਹਦੀਆਂ ਨੇ, ਉੱਤੇ ਵੀ ਕੀ ਹਾਲਾਤ ਜਿਹੜੇ ਉਹ ਬਣੇ ਹੋਣਗੇ, ਬਣ ਰਹੇ ਹੋਣਗੇ। ਜਿਹੜਾ ਗਲੇਸ਼ੀਅਰ ਹੈ ਉਹ ਕਿੰਨੀ ਤੇਜ਼ੀ ਦੇ ਨਾਲ ਪਿਘਲ ਰਹੇ ਆ। ਮੈਂ ਇੱਕ ਦਿਨ ਰਿਪੋਰਟ ਪੜ੍ਹ ਰਿਹਾ ਸੀਗਾ ਕਿ ਜਿਹੜਾ ਮੁੰਬਈ ਦੇ ਵਿੱਚ ਸੀ ਲਿੰਕ ਹੈ ਜਾਂ ਜਿਹੜਾ ਇੱਕ ਧਾਰਮਿਕ ਸਥਾਨ ਬਣਿਆ ਹੋਇਆ ਸਮੁੰਦਰ ਦੇ ਵਿੱਚ, ਉਹ ਸਮਾ ਜਾਣਗੇ ਆਉਂਦੇ ਸਾਲਾਂ ਦੇ ਦੌਰਾਨ। ਅਕਸਰ ਸਾਡਾ ਵੇਸਵਾਪਣ ਇੰਨਾ ਜ਼ਿਆਦਾ ਹੋ ਗਿਆ ਕਿ ਅਸੀਂ ਇੱਕ ਇੱਕ ਘਰ ਦੇ ਵਿੱਚ ਚਾਰ ਚਾਰ ਪੰਜ ਪੰਜ ਏਸੀ ਲਾਏ ਹੋਏ ਨੇ। ਜਿਹੜੇ ਗਰਮੀ ਦੇ ਦਿਨ ਨੇ ਕਦੀ ਕੋਈ ਨਹੀਂ ਇਹ ਸੋਚਦਾ ਕਿ ਚਲੋ ਇਸ ਤਰੀਕੇ ਦੇ ਨਾਲ ਕੱਢ ਲੈ ਜਾਣ ਕਿ ਇੱਕ ਏਸੀ ਚਲਾ ਲਓ। ਮੈਨੂੰ ਇਹ ਕਹਿੰਦਾ ਕਿ ਤੁਸੀਂ ਏਸੀ ਨਾ ਚਲਾਓ, ਜਿਹੜਾ ਅਫੋਰਡ ਕਰਦੇ ਨੇ ਉਹ ਏਸੀ ਚਲਾਉਣ। ਪਰ ਹਰ ਕਮਰੇ ਦੇ ਵਿੱਚ ਇੱਕ ਏਸੀ ਲੱਗਾ ਹੋਣਾ ਉਹ ਕਿੰਨੀ ਹੀਟ ਪੈਦਾ ਕਰ ਰਿਹਾ। ਜਦੋਂ ਅਸੀਂ ਕਿਤੇ ਖੜ੍ਹੇ ਹਾਂ, ਜੇ ਗੱਡੀ ਸਟਾਰਟ ਰੱਖ ਰਹੇ ਹਾਂ, ਘੰਟਾ ਘੰਟਾ ਗੱਡੀ ਸਟਾਰਟ ਰੱਖ ਰਹੇ ਹਾਂ, ਉਹ ਕਿੰਨੀ ਤਪਸ਼ ਪੈਦਾ ਕਰ ਰਿਹਾ। ਜਿਹੜਾ ਨਾੜ ਨੂੰ ਅੱਗ ਲਾਈ ਜਾ ਰਹੀ ਆ ਉਹ ਕਿੰਨੀ ਤਪਸ਼ ਪੈਦਾ ਕਰ ਰਿਹਾ। ਕੱਲ੍ਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਲੁਧਿਆਣੇ ਦਾ ਦੌਰਾ ਕੀਤਾ, ਉੱਥੇ ਜਿਹੜਾ ਕੂੜਾ ਉਹਨੂੰ ਅੱਗ ਲਾਈ ਜਾ ਰਹੀ ਆ, ਅੱਗ ਲੱਗ ਗਈ ਜਾਂ ਇਹ ਕਹਿ ਦਿੱਤਾ ਜਾਂਦਾ ਜੀ ਇਹ ਭੁਲੇਖੇ ਨਾਲ ਲੱਗ ਗਈ, ਕਿਵੇਂ ਲੱਗ ਗਈ ਇਹ ਨਹੀਂ ਪਤਾ, ਪਰ ਉਹਨੂੰ ਜਿਹੜੀ ਲੱਗ ਰਹੀ ਅੱਗ ਹੈ ਕਿਤੇ ਨਾ ਕਿਤੇ ਉਹ ਵੀ ਹੋਰ ਤਪਸ਼ ਪੈਦਾ ਕਰ ਰਹੀ ਹੈ। ਮਨੁੱਖ ਨੇ ਗਲਤੀਆਂ ਕੀਤੀਆਂ ਨੇ, ਇਹ ਮੰਨਣਾ ਪਊਗਾ। ਜਿਹੜੀ ਤਰੱਕੀ ਆ ਉਹ ਡਿਫਰੈਂਟ ਐਂਗਲ ਤੋਂ ਵੇਖੋ ਤਾਂ ਮੈਨੂੰ ਇਹ ਲੱਗਦਾ ਕਿ ਮਨੁੱਖ ਜਿਹੜਾ ਉਹ ਇਹਦੇ ਵਿੱਚ ਫਸ ਕੇ ਰਹਿ ਗਿਆ ਬਹੁਤ ਬੁਰੇ ਤਰੀਕੇ ਦੇ ਨਾਲ। ਇਹਦੇ ਵਿੱਚੋਂ ਨਿਕਲਣਾ ਕਿਵੇਂ ਆ, ਉਹਦੇ ਵਾਸਤੇ ਹਰ ਵਿਅਕਤੀ ਨੂੰ ਕੁਛ ਨਾ ਕੁਛ ਇੰਡੀਵਿਜੁਅਲ ਤੌਰ ਦੇ ਉੱਤੇ ਸੋਚਣਾ ਪਊਗਾ। ਤੁਸੀਂ ਸੋਚੋ ਜਿਸ ਤਰੀਕੇ ਦੇ ਨਾਲ ਇਹ ਗਰਮੀ ਜਾ ਰਹੀ ਹੈ, ਅਪ ਤੁਰੀ ਜਾ ਰਹੀ ਹੈ ਹਰ ਸਾਲ। ਜਦੋਂ ਪਿਛਲੀ ਵਾਰੀ ਆਪਾਂ ਦੇਖਦੇ ਹਾਂ ਕਿ 42 ਸੀਗਾ, ਅੱਜ ਹੁਣ ਕਹਿੰਦੇ ਆ ਕਿ 45 ਹੈ। ਅਗਲੇ ਸਾਲ ਜਦੋਂ ਇਹਦਾ ਮਤਲਬ ਇਹ ਆ ਕਿ ਅੱਜ ਦੇ ਦਿਨਾਂ ਨੂੰ ਅਪ੍ਰੈਲ ਦੇ ਮਹੀਨੇ ਦੇ ਵਿੱਚ ਅਸੀਂ 47-48 ਨੂੰ ਟੱਚ ਕਰਾਂਗੇ। ਵੈਸੇ ਤਾਂ ਟੱਚ ਅਗਲੇ ਦੋ ਦਿਨਾਂ ਦੇ ਵਿੱਚ ਹੀ ਕਰਨ ਦੀ ਉਮੀਦ ਹੈ 47-48 ਨੂੰ। ਜਦੋਂ ਕਣਕਾਂ ਪੱਕਦੀਆਂ ਸੀ ਹਨੇਰੀਆਂ ਤੇ ਕੁਛ ਮੀਂਹ ਤੇ ਕੁਛ ਗੜੇਮਾਰੀ ਆ ਜਾਂਦੀ ਹੁੰਦੀ ਸੀਗੀ ਤੇ ਕੁਛ ਦਿਨ ਸੌਖੇ ਲੰਘ ਜਾਂਦੇ ਸੀ। ਐਤਕੀ ਇੱਕੋ ਦਿਨ ਜਿਹੜਾ ਉਹ ਮੌਸਮ ਖਰਾਬ ਹੋਇਆ। ਜਿਹੜਾ ਮੌਸਮ ਵਿਭਾਗ ਹੈ ਜੇ ਉਹਦੀ ਮੰਨਦੇ ਆ, ਉਹ ਕਹਿੰਦੇ ਆ ਕਿ ਇਸ ਵਾਰੀ ਹਵਾਵਾਂ ਜਿਹੜੀਆਂ ਨੇ ਉਹਨਾਂ ਨੇ ਆਪਣੇ ਰੁੱਖ ਬਦਲੇ ਆ। ਮੈਂ ਅੱਜ ਹੀ ਇੱਕ ਰਿਪੋਰਟ ਪੜ੍ਹ ਰਿਹਾ ਸੀ, ਉਹ ਕਹਿੰਦੇ ਆ ਕਿ ਜਿਹੜੀ ਇਹ ਇੰਨੇ ਵਾਰਮ ਹੋਇਆ ਪਿਆ, ਇੰਨੀ ਗਰਮੀ ਹੋਈ ਪਈ ਆ, ਇਹ ਸੰਕੇਤ ਆ ਕਿ ਮੌਨਸੂਨ ਭਰਵੀਂ ਆਊਗੀ। ਹੁਣ ਇਸ ਚੀਜ਼ ਦੇ ਉੱਤੇ ਤਾਂ ਯਕੀਨ ਕਰਕੇ ਨਹੀਂ ਨਾ ਚੱਲਿਆ ਜਾ ਸਕਦਾ ਕਿ ਮੌਨਸੂਨ ਭਰਵੀਂ ਆਊਗੀ। ਇਹੀ ਮੌਸਮ ਵਿਭਾਗ ਬਾਅਦ ਦੇ ਵਿੱਚ ਇਹ ਕਹਿਣ ਲੱਗ ਜਾਂਦਾ ਮੌਨਸੂਨ ਜਿਹੜੀ ਉਹ ਕਮਜ਼ੋਰ ਹੋ ਗਈ। ਜਿੰਨੀ ਦੇਰ ਤੱਕ ਮਨੁੱਖ ਨੇ ਇਸ ਪਾਸੇ ਵੱਲ ਹਰ ਇੰਡੀਵਿਜੁਅਲ ਨੇ ਨਾ ਸੋਚਣਾ ਸ਼ੁਰੂ ਕੀਤਾ ਤਾਂ ਮੈਨੂੰ ਇਹ ਲੱਗਦਾ ਕਿ ਅਸੀਂ ਅਗਲੀਆਂ ਪੀੜ੍ਹੀਆਂ ਦੇ ਵਾਸਤੇ ਤਾਂ ਖੂਹ ਪੱਟ ਹੀ ਰਹੇ ਹਾਂ, ਅਸੀਂ ਆਪਣੇ ਆਪ ਦੇ ਵਾਸਤੇ ਖੂਹ ਇੱਕ ਪੱਟ ਲਿਆ ਹੋਇਆ ਲਗਭਗ। ਜੀ ਬਿਲਕੁਲ ਸਹੀ ਸੰਦੇਸ਼ ਤੁਸੀਂ ਦਿੱਤਾ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਸਾਨੂੰ ਖੂਹ ਨਹੀਂ ਪੁੱਟਣਾ ਚਾਹੀਦਾ ਅਤੇ ਆਪਣੀ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹਨੂੰ ਸਮਝਣਾ ਚਾਹੀਦਾ ਅਤੇ ਪ੍ਰੋਗਰਾਮ ਇਸੇ ਤਰ੍ਹਾਂ ਜਾਰੀ ਰਹੇਗਾ। ਪਰ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਸੱਚੀਆਂ ਅਤੇ ਖਰੀਆਂ ਪੰਨੂ ਦੀਆਂ ਪ੍ਰੋਗਰਾਮ ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਪੰਨੂ ਸਾਹਿਬ, ਰੁੱਖ ਕਰਦੇ ਹਾਂ ਪੰਜਾਬ ਦੀ ਸਿਆਸਤ ਵੱਲ। ਪੰਜਾਬ ਦੇ ਜਿਹੜੇ ਜੇਲ੍ਹ ਮੰਤਰੀ ਨੇ ਹਰਜੋਤ ਬੈਂਸ, ਉਹਨਾਂ ਨੇ ਇੱਕ ਮੁੱਦਾ ਚੁੱਕਿਆ। ਉਹ ਕਹਿੰਦੇ ਨੇ ਕਿ ਵਿਧਾਨ ਸਭਾ 'ਚ ਜਿਹੜੀਆਂ ਭਰਤੀਆਂ ਹੋਈਆਂ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਅਤੇ ਹੁਣ ਖਬਰ ਇਹ ਹੈ ਕਿ ਜਿਹੜੀ ਮੌਜੂਦਾ ਪੰਜਾਬ ਸਰਕਾਰ ਆ ਉਹ 2017 ਤੋਂ ਲੈ ਕੇ 2022 ਤੱਕ ਅਸੈਂਬਲੀ 'ਚ ਜਿੰਨੀਆਂ ਭਰਤੀਆਂ ਹੋਈਆਂ ਉਹਨਾਂ ਦੀ ਜਾਂਚ ਕਰਨਾ ਚਾਹੁੰਦੀ ਹੈ। ਦੇਖੋ ਇਸ ਤਰ੍ਹਾਂ ਹੈ ਜੀ ਕਿ ਇੱਕ ਤਾਂ
ਜਿਹੜੀ ਬੇਰੁਜ਼ਗਾਰੀ ਹੈ ਉਹ ਪੰਜਾਬ ਦੇ ਵਿੱਚ ਵੀ ਸਿਰ ਚੜ ਕੇ ਬੋਲ ਰਹੀ ਹੈ ਜੀ। ਇੱਥੇ ਪਟਿਆਲੇ ਦੇ ਵਿੱਚ ਲਗਭਗ ਸਰਕਾਰ ਜਾਣ ਤੋਂ ਇੱਕ ਸਾਲ ਪਹਿਲਾਂ ਤੱਕ ਜਾਂ ਇੱਕ ਸਾਲ ਤੋਂ ਜ਼ਿਆਦਾ ਹੀ ਲਾ ਲਓ, ਕਿਉਂਕਿ 3 ਕੁ ਮਹੀਨੇ ਤਾਂ ਚਰਨਜੀਤ ਚੰਨੀ ਹੋਰਾਂ ਨੇ ਰਾਜ ਕੀਤਾ, ਉਦੋਂ ਧਰਨੇ ਪ੍ਰਦਰਸ਼ਨ ਜਿਹੜੇ ਸੀ ਉਹ ਚਮਕੌਰ ਸਾਹਿਬ ਚਲੇ ਗਏ ਸੀ ਜਾਂ ਚੰਡੀਗੜ੍ਹ ਚਲੇ ਗਏ ਸੀ ਜੀ। ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਸੱਤਾ ਦੇ ਵਿੱਚ ਹੁੰਦਿਆਂ ਇੱਥੇ ਜਿਹੜਾ ਪਟਿਆਲਾ ਸੀਗਾ ਉਹ ਧਰਨਿਆਂ ਦਾ ਗੜ੍ਹ ਬਣਿਆ ਰਿਹਾ। ਇੰਨੀ ਕੁੱਟ ਪੈਂਦੀ ਬੇਰੁਜ਼ਗਾਰਾਂ ਨੂੰ ਜਾਂ ਕੱਚਿਆਂ ਨੂੰ ਇੱਥੇ ਪਟਿਆਲੇ ਦੇ ਵਿੱਚ, ਮੈਂ ਦੇਖੀ ਡੇਲੀ ਦੜਾ ਦੀ YPS ਚੌਂਕ, ਈਵਨ ਗੂਗਲ ਦੇ ਉੱਤੇ ਜਦੋਂ ਤੁਸੀਂ ਸਰਚ ਕਰਦੇ ਸੀ ਤਾਂ ਉੱਥੇ ਇਹ ਜਿਹੜਾ ਉਹ ਲਿਖਿਆ ਆਉਂਦਾ ਸੀਗਾ ਕਿ ਬੇਰੁਜ਼ਗਾਰਾਂ ਨੂੰ ਕੁੱਟਣ ਵਾਲੀ ਜਗ੍ਹਾ, ਇਸ ਤਰ੍ਹਾਂ ਦਾ ਗੂਗਲ ਸਰਚ ਦੇ ਉੱਤੇ ਜਿਹੜਾ ਉਹ ਆਉਂਦਾ ਸੀਗਾ ਹੈਰਾਨੀ ਜਨਕ ਤਰੀਕੇ ਦੇ ਨਾਲ। ਔਰ ਕੁੱਟ ਪਈ ਵੀ ਬਹੁਤ ਜੀ, ਇੰਨੇ ਬੁਰੇ ਤਰੀਕੇ ਦੇ ਨਾਲ। ਮੈਂ ਅਕਸਰ ਨਾ ਉੱਥੇ ਖੜਾ ਹੋ ਕੇ ਤੇ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਪੁੱਛਣੀ ਇਹ ਗੱਲ ਕਿ ਜੀ ਅੱਜ ਕਿਹਨੂੰ ਕੁੱਟਣਾ, ਉਹ ਕਹਿੰਦੇ ਕਿ ਡਾਂਗਾ ਬਸ ਸਾਡੇ ਹੱਥ ਦੇ ਵਿੱਚ ਨੇ, ਜਿਹੜਾ ਆ ਗਿਆ ਉਹਨੂੰ ਕੁੱਟਾਂਗੇ, ਮਤਲਬ ਕਿ ਇੰਸਟਰਕਸ਼ਨ ਸਨ ਇਸ ਤਰ੍ਹਾਂ ਦੀਆਂ ਕਹਿ ਲਓ। ਦੂਸਰਾ ਜਿਹੜਾ ਮੁੱਦਾ ਸੀਗਾ ਉਹ ਪਿਛਲੀ ਸਰਕਾਰ ਦੇ ਮੌਕੇ ਇੱਕ ਵੱਡਾ ਉਭਰਿਆ ਕਿ ਜਿਹੜੀ CM ਸਿਕਿਉਰਿਟੀ ਹੈ ਉਹਦੇ ਵਿੱਚ ਦੂਜੇ ਸੂਬਿਆਂ ਦੇ ਲੋਕਾਂ ਨੂੰ ਲਿਆ ਕੇ ਭਰਤੀ ਕੀਤਾ ਗਿਆ। ਇਹ ਪ੍ਰੈਕਟਿਸ ਸ਼ੁਰੂ ਕੀਤੀ ਸੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਔਰ ਇਹਨੂੰ ਅੱਗੇ ਕੰਟੀਨਿਊ ਕੀਤਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ। ਔਰ ਦੂਜੇ ਸੂਬਿਆਂ ਦੇ ਲੋਕ ਕਿਉਂ ਉਹਦੇ ਵਿੱਚ ਭਰਤੀ ਕੀਤੇ ਗਏ ਅਜੇ ਤੱਕ ਇਹਨਾਂ ਨੇ ਕੋਈ ਜਵਾਬ ਨਹੀਂ ਉਹਦਾ ਦਿੱਤਾ। ਉਹ ਚੰਗੇ ਉੱਪਰਲੇ ਰੈਂਕ ਦੇ ਉੱਤੇ ਵੀ ਚਲੇ ਗਏ ਕਿ ਉਹ ਜਿਹੜਾ ਉਹ ਭਰਤੀ ਸਕੈਂਡਲ ਸੀਗਾ ਜਿਹੜਾ ਦੂਜੇ ਸੂਬਿਆਂ ਵਾਲਾ ਉਹ ਕਦੇ ਸਾਹਮਣੇ ਆ ਸਕੂਗਾ, ਇਹ ਆਪਣੇ ਆਪ ਦੇ ਵਿੱਚ ਇੱਕ ਅਜੇ ਵੱਡਾ ਸਵਾਲ ਹੈ। ਪਰ ਇਹ ਦੂਸਰਾ ਜਿਹੜਾ ਪੰਜਾਬ ਅਸੈਂਬਲੀ ਦੇ ਵਿੱਚ ਭਰਤੀ ਸਕੈਮ ਦਾ ਉਹ ਸਾਹਮਣੇ ਆ ਰਿਹਾ ਕਿ ਉਹਦੀ ਹੁਣ ਜਾਂਚ ਹੋਊਗੀ। ਵਿਧਾਨ ਸਭਾ ਦੇ ਸਪੀਕਰ ਜਿਹੜੇ ਨੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਸਰਕਾਰ ਦੇ ਮੰਤਰੀ ਨੇ ਇੱਕ ਹਰਜੋਤ ਸਿੰਘ ਬੈਂਸ, ਉਹਨਾਂ ਦੀ ਸ਼ਿਕਾਇਤ ਨੂੰ ਆਧਾਰ ਬਣਾ ਕੇ ਇਹ ਜਾਂਚ ਕੀਤੀ ਜਾਊਗੀ। ਹਰਜੋਤ ਸਿੰਘ ਬੈਂਸ ਹੋਰਾਂ ਨੇ ਦਸਤਾਵੇਜ਼ ਦੇ ਸਹਾਰੇ ਇਹਦਾ ਪਰਦਾਫਾਸ਼ ਕੀਤਾ ਸੀ, ਜਿਹਦੇ ਵਿੱਚ ਦੱਸਿਆ ਗਿਆ ਸੀ ਕਿ ਸਾਬਕਾ ਸਪੀਕਰ ਰਾਣਾ KP ਸਣੇ ਕਾਂਗਰਸੀਆਂ ਦੇ ਕਰੀਬੀ ਤੇ ਰਿਸ਼ਤੇਦਾਰਾਂ ਦੀ ਅਸੈਂਬਲੀ ਦੇ ਵਿੱਚ ਭਰਤੀ ਕੀਤੀ ਗਈ ਸੀ। ਸਪੀਕਰ ਪਿਛਲੇ 5 ਸਾਲ ਦੇ ਵਿੱਚ ਹੋਈ ਭਰਤੀ ਦੀ ਉੱਚ ਪੱਧਰੀ ਜਾਂਚ ਜਿਹੜੀ ਆ ਉਹ ਕਰਵਾਉਣ ਵਾਲੇ ਆ। ਇਹ ਗੱਲ ਸਾਹਮਣੇ ਆਈ ਸੀ ਕਿ ਵਿਧਾਨ ਸਭਾ ਦੇ ਵਿੱਚ ਜਿਹੜੇ ਕਰਮਚਾਰੀਆਂ ਨੂੰ ਨੌਕਰੀ ਦਿੱਤੀ ਗਈ ਆ ਉਹਦੇ ਵਿੱਚ ਸਿਧਾਰਥ ਠਾਕੁਰ ਸਪੀਕਰ ਦੇ ਦੋਸਤ ਦੇ ਮੁੰਡੇ ਆ, ਮਨਜਿੰਦਰ ਸਿੰਘ ਜਿਹੜੇ ਵਿਧਾਇਕ ਸੁਰਜੀਤ ਧਮਾਣ ਦੇ ਭਤੀਜੇ ਆ ਸਾਬਕਾ ਵਿਧਾਇਕ ਦੇ, ਗੌਰਵ ਠਾਕੁਰ ਸਪੀਕਰ ਦੇ ਰਿਸ਼ਤੇਦਾਰ ਦੇ ਮੁੰਡੇ ਆ, ਪ੍ਰਵੀਨ ਕੁਮਾਰ ਸਾਬਕਾ ਕਾਂਗਰਸ ਵਿਧਾਇਕ ਜੋਗਿੰਦਰ ਸਿੰਘ ਦਾ ਭਤੀਜਾ ਆ, ਰੋਪੜ ਤੋਂ ਗੌਰਵ ਰਾਣਾ ਤੇ ਸੌਰਵ ਰਾਣਾ, ਇੱਕੋ ਘਰ ਦੇ ਵਿੱਚ ਦੋ ਭਰਾਵਾਂ ਨੂੰ ਨੌਕਰੀ ਦਿੱਤੀ ਗਈ, ਮਾਰਕੀਟ ਕਮੇਟੀ ਆਨੰਦਪੁਰ ਸਾਹਿਬ ਦੇ ਚੇਅਰਮੈਨ ਹਰਬੰਸ ਲਾਲ ਦੇ ਮੁੰਡੇ ਰਕੇਸ਼ ਕੁਮਾਰ ਨੂੰ ਨੌਕਰੀ ਦਿੱਤੀ ਗਈ, ਜਿਹੜਾ ਕੰਮ DC ਆਫਿਸ ਰੋਪੜ ਦੇ ਵਿੱਚ ਕਰਦੇ ਆ, ਬਠਿੰਡੇ ਦੇ ਅਜੇ ਕੁਮਾਰ ਮਨਪ੍ਰੀਤ ਬਾਦਲ ਦੇ ਕਰੀਬੀ ਦੇ ਮੁੰਡੇ ਆ, ਉਹਨਾਂ ਦੇ ਨਾਲ ਕੰਮ ਕਰਦੇ ਆ, ਅਵਤਾਰ ਸਿੰਘ ਕਾਂਗਰਸ ਦੇ ਸਾਬਕਾ ਸੰਸਦ ਪਵਨ ਬੰਸਲ ਦੇ ਡਰਾਈਵਰ ਦੇ ਮੁੰਡੇ ਆ, ਕੁਲਦੀਪ ਮਾਨ ਵਿੱਤ ਮੰਤਰੀ ਮਨਪ੍ਰੀਤ ਬਾਦਲ ਦੇ ਸਟਾਫ ਦੇ ਮੈਂਬਰ ਦੇ ਮੁੰਡੇ ਆ, ਪ੍ਰਮੋਦ ਕੁਮਾਰ PRTC ਡਾਇਰੈਕਟਰ ਦੇ ਮੁੰਡੇ ਆ, ਅੰਜੂ ਬਾਲਾ ਸਪੀਕਰ ਦੇ ਸੈਕਟਰੀ ਦੀ ਸਾਲੀ ਆ, ਮਲੋਟ ਤੋਂ ਹਰਸਿਮਰਨਜੀਤ ਨੂੰ ਮਨਪ੍ਰੀਤ ਬਾਦਲ ਦੀ ਸਿਫਾਰਿਸ਼ ਦੇ ਉੱਤੇ ਰੱਖਿਆ ਗਿਆ, ਸੁਮਨਪ੍ਰੀਤ ਕੌਰ ਡਿਪਟੀ ਸਪੀਕਰ, ਅਜੈਬ ਸਿੰਘ ਭੱਟੀ ਦੀ ਭਾਣਜੀ ਹੈ, ਲੁਧਿਆਣਾ ਤੋਂ ਸਰਾਭਾ ਨਗਰ ਦੀ ਗੁਰਪ੍ਰੀਤ ਕੌਰ ਸੰਸਦ ਮਨੀਸ਼ ਤਿਵਾੜੀ ਦੇ ਡਰਾਈਵਰ ਦੀ ਕੁੜੀ ਹੈ, ਹਰੀਸ਼ ਕੁਮਾਰ ਰੋਪੜ ਪਨੈਲਿੰਗ ਬੋਰਡ ਦੇ ਚੇਅਰਮੈਨ ਹੈ, ਚੰਡੀਗੜ੍ਹ ਦੇ ਹਰਨਾਮ ਸਿੰਘ ਮਨਪ੍ਰੀਤ ਬਾਦਲ ਦੇ OSD ਦੇ ਮੁੰਡੇ ਆ। ਹਰਜੋਤ ਬੈਂਸ ਨੇ ਇਹ ਵੀ ਦਾਅਵਾ ਕੀਤਾ ਸੀਗਾ ਕਿ ਹਰਿਆਣਾ ਦੇ ਕੈਥਲ ਦੇ ਰਹਿਣ ਵਾਲੇ ਜਸਬੀਰ ਸਿੰਘ ਨੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਕਲਰਕ ਦੀ ਨੌਕਰੀ ਦਿੱਤੀ ਗਈ, ਇਹਦੀ ਸਿਫਾਰਿਸ਼ ਪੰਜਾਬ ਦੇ ਟਰਾਂਸਪੋਰਟ ਮੰਤਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੀਤੀ। ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਦੇ ਰਹਿਣ ਵਾਲੇ ਵਿਕਰਮ ਸਿੰਘ ਨੂੰ ਲਾਅ ਆਫਿਸਰ ਜਿਹੜਾ ਉਹ ਬਣਾਇਆ ਗਿਆ। ਜਦੋਂ ਇੱਕ ਗੱਲ ਜਿਹੜੀ ਬੜੀ ਚਰਚਿਤ ਹੋਈ ਸੀਗੀ ਉਹ ਇਹ ਸੀਗੀ ਕਿ ਜਿਹੜਾ ਅੱਤਵਾਦ ਪੀੜਤ ਨੇ ਅਸੀਂ ਉਹਨਾਂ ਨੂੰ ਨੌਕਰੀਆਂ ਜਿਹੜੀਆਂ ਉਹ ਦੇਣੀਆਂ। ਤੁਹਾਨੂੰ ਯਾਦ ਹੋਣਾ ਕਿ ਜਿਹੜੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਭਰਾ ਸੀ ਉਹਨਾਂ ਦੇ ਮੁੰਡੇ ਨੂੰ ਨੌਕਰੀ ਦੇ ਦਿੱਤੀ ਗਈ ਜੀ, ਕਿ ਉਹਦੇ ਦਾਦੇ ਦੀ ਹੱਤਿਆ ਕੀਤੀ ਗਈ ਸੀ
एक नौकरी जड़ी सी वह दी गई इतों रामपुरा फूल तो जोड़े विधायक सन मंत्री बने उन्होंने साली के मुंडे न इस तरीके दे नाल लुधियाने तो एक विधायक सन उन्होंने मुंडे न इस करके नौकरी दी गई कि वो दादे की हत्या की गई सी मतलब कि जड़िया तुसी कुछ चलो मोबलाइज करना भी है वो किन्नियां पीढ़ियां तक करना इदू पहला बेअंत सिंह होर पोतरे नू भी डीएसपी भर्ती किया गया सी और ये नौकरियां सिर्फ और सिर्फ उन्हां परिवारां नू दित्तियां गईयां जिहड़े राजनीति दे विच विचरदे आ और राजनीति दे विच वड्डे घराने आ जी देखा जावे तो उन्हां दे कोई कसर तां है नहीं गी किसे किस्म दी पर जदों ये नौकरियां दी गल आई तो उन्हां नू दित्तियां गईयां हुण इहदे विच जिहड़े तुहानूं नाम गिणे ने इहदे विच कुछ ओह नाम ने जिहड़े बहुत बीबे चेहरे ने जिहड़े जिन्हां ने अपने दफ्तर दे बाहर मनप्रीत सिंह बादल होरां ने लिख के लाया होया सीगा कि पंजाब का खजाना इन्ने माड़े हालात दे विच है कि मैं तुहानू चाह ते बिस्कुट नहीं खवा सकदा वो चाह ते बिस्कुटां दे पैसे बचा के पंजाब का खजाना भरन दे चक्करां दे विच सी ते उन्होंने जदों बने आ कांग्रेस दे वल्लियों मंत्री नवे नवे उदों उन्होंने एक हौलदार नू 100 रुपया रिश्वत लैंदिआं फड़ लिया सी उहदी वीडियो बना ली और बड़े चर्चित होए अक्सर ये गल कहिंदे कि जी मैं तो अपनी गड्डी भी आप चलाउंदा मैनूं तो सिक्योरिटी की भी लोड़ नहीं है जदों कि पिछले दिनों दे विच जदों सिक्योरिटी वापस ले गई आ उन्हां दे मुंडे नूं भी 6 दे करीब गनमैन जिहड़े ओह मिले हुए सीगे घर दे बाकी सारे मैंबर सिक्योरिटी लई फिरदे सीगे एक आड़ जिहड़ी एक ओहला रख्या होया कि मैं बहुत भला मानसा ते जदों भर्तियां की गल आई है तो वह मनप्रीत सिंह बादल होरां ने अपने नाल जिहड़े काम करदे उन्हां दे न्याणे तक सारे दे सारे फिट करवा छड्डे ये जांच होनी चाहिए आई थिंक जांच तक इन्हों पहला डिसमिस कर देना चाहिए इन्हों सस्पेंड करो फिर जांच कर लो कि जे तो यह सही भर्ती हुई ने तो वापस उन्होंने बुला लो जे ये भर्ती सही नहीं हुई तो ये क्यों बोझ जड़े वो बने हुए ने मेरी जांच अजे हो सकता है पंजाब वालों यह गल समझ आने लग पी हो कि जो 3 लाख करोड़ रुपये का कर्जा है वो किवें पंजाब के उत्ते चढ़िया जदों ये जान लगे उदा इहदा फर्नीचर तक चुक के लै गए किन्ने किन्ने पत्ते ये लोग खांदे रहे किन्ने अपने नेड़लियां नूं उत्थे इन्हां ने लिया लिया के भर्ती किया होया लोगों नूं तां लारा ये ला दिता कैप्टन ने सहुं चुकी घर घर नौकरी पक्की हुण शायद लोगों नूं ये समझ नहीं आया उदों कि कैप्टन ने सहुं चुकी अपने घर नौकरी पक्की जिहड़े अपने सी इहदे च कोई अणभिज रहा जी कोई भी अणभिज नहीं रहा कि जिन्हें अपना नेड़ला कोई रिश्तेदार जिहड़ा उह फिट ना कीता होवे इह तां इक भर्ती दी गल है ते तां इट पुट्टियां जिहड़े उह स्कैंडल पए ने इत्थों ही असल दे विच जिहड़ी आ ना उह पंजाब दा बेड़ा गरकना शुरू होया इह नहीं पता कि इह कित्थों तक जांच जाऊगी किन्ना कुछ जिहड़ा उह सामने आऊगा पर इह जरूर है कि पंजाब नूं लुट्टण वालियां दे विच पंजाब नूं लुट्टण वालियां दे जिहड़े ओह कोई बाहरों नहीं आए किसे टाइम इह हुंदा सी खा लिया सो लाहे दा बाकी अहमद शाह दा इस तरह कुछ नहीं गा अहमद शाह सरकारां दे विच बैठे रहिंदे रहे ने तुसीं देखो कि किस किस तरीके दियां इन्हां ने कर करके हेरा फेरियां अपने लोकां नूं उत्थे बिठा के अज पंजाब दे हालात इहो जिहे बना दित्ते होए आ कि पंजाब सरवाइव किवें करूगा एक बहुत वड्डा क्वेश्चन मार्क हाल की घड़ी लग्या होया जी। प्रोग्राम सच्चियां ते खरियां पन्नू दियां इसे तरह जारी रखांगे पर एक छोटे जिहे ब्रेक तो बाद। ब्रेक तो बाद पंजाबी नैशनल टीवी देखने वाले दर्शकों का एक बार फिर तो स्वागत करते हैं। पन्नू साहब, एक खोज सामने आई है कि जलियांवाले बाग के साके तो 61 साल पहला एक होर भी साका होया सी, की तथ्य निकल के सामने आए जी? अपनी लाइफ के दो बारी अंडेमान गया जी, अंडेमान निकोबार जदों टी सुनामी आई सी उस वेले उत्थे रहिंदे पंजाबी परिवार किन्ने ने वो किन्ने अफेक्टड होए इस टी सुनामी तो उन्हां दा किन्ना नुकसान होया क्योंकि विदेशां दे विच रहिंदियां कुछ संस्थावां ने जिहड़ियां उन्हां ने ड्यूटी लाई सी उदों, वो सारा डाटा इकट्ठा करके मैं उन्होंने दिता सीगा
ਤੇ ਇਹਨਾਂ ਦੋਨੋਂ ਵਾਰੀ ਦੇ ਦੌਰਾਨ ਜਿਹੜੀ ਸੈਲੂਲਰ ਜੇਲ੍ਹ ਆ ਉਹ ਮੈਂ ਦੇਖੀ। ਉਹ ਜਿਹੜੇ ਮਹਾਨ ਲੋਕ ਸੀ, ਆਜ਼ਾਦੀ ਘੁਲਾਟੀਏ ਸੀ, ਉਹਨਾਂ ਨੂੰ ਸਿਰਫ ਸਿਰ ਝੁਕਾਉਣ ਦੇ ਵਾਸਤੇ ਉੱਥੇ ਨਾ ਜੀ ਜਿਹੜੀਆਂ ਕੰਧਾਂ ਨੇ ਉਹਦੇ ਉੱਤੇ ਨਾਮ ਲਿਖੇ ਹੋਏ ਨੇ, ਫਲਾਨਾ ਸਿੰਘ ਪੁੱਤਰ ਫਲਾਨਾ ਸਿੰਘ ਪਿੰਡ ਆ। ਕੁਛ ਥਾਵਾਂ ਦੇ ਉੱਤੇ ਵਿਅਕਤੀ ਦਾ ਨਾਮ ਹੈ, ਪਿਤਾ ਦਾ ਨਾਮ ਹੈ, ਪਿੰਡ ਦਾ ਨਾਮ ਹੈ ਨਹੀਂ। ਕੁਛ ਥਾਵਾਂ ਦੇ ਉੱਤੇ ਸਿਰਫ ਵਿਅਕਤੀ ਦਾ ਨਾਮ ਹੈ, ਉਹਦੇ ਪਿਤਾ ਕੌਣ ਸੀ, ਪਰਿਵਾਰ ਕੌਣ ਸੀ, ਪਿੰਡ ਕੌਣ ਸੀ ਨਹੀਂ ਪਤਾ। ਸਾਡੇ ਅਣਗੌਲੇ ਜਿਹੜੇ ਆਜ਼ਾਦੀ ਘੁਲਾਟੀਏ, ਤੁਸੀਂ ਇਹ ਕਹਿ ਲਓ ਕਿ ਉਹਨਾਂ ਦਾ ਪਤਾ ਹੀ ਨਹੀਂ ਕੌਣ ਆ, ਉਹ ਕਿੰਨੇ ਲੋਕ ਸਨ, ਕਿੰਨਿਆਂ ਨੂੰ ਸਜ਼ਾਵਾਂ ਹੋਈਆਂ। ਕੁਛ ਤਾਂ ਰਿਕਾਰਡ ਆਉਂਦਾ, ਕੁਛ ਰਿਕਾਰਡ ਆਉਂਦਾ ਹੀ ਨਹੀਂ। ਜਲਿਆਂਵਾਲੇ ਬਾਗ ਦਾ ਏਡਾ ਵੱਡਾ ਸਾਕਾ ਹੋਇਆ, ਅਸੀਂ 100 ਸਾਲਾਂ ਵੀ ਮਨਾ ਲਿਆ ਉਹਦਾ, ਅਜੇ ਤੱਕ ਇਹ ਗਿਣਤੀ ਨਹੀਂ ਹੋ ਸਕੀ ਕਿ ਜਲਿਆਂਵਾਲੇ ਬਾਗ ਦੇ ਵਿੱਚ ਕਿੰਨੇ ਲੋਕ ਐਗਜੈਕਟਲੀ ਸ਼ਹੀਦ ਹੋਏ ਸਨ, ਉਹ ਕੌਣ ਕੌਣ ਸਨ, ਉਹਨਾਂ ਦੇ ਨਾਮ ਕੀ ਸਨ। ਅੱਜ ਤੋਂ ਕੋਈ ਸਾਲ ਡੇਢ ਸਾਲ ਪਹਿਲਾਂ ਪੰਜਾਬ ਸਰਕਾਰ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਜਦੋਂ ਹੁੰਦੀ ਸੀ, ਉਹਨਾਂ ਨੇ ਇਹ ਕਿਹਾ ਕਿ ਅਸੀਂ ਇਹ ਡਾਟਾ ਇਕੱਠਾ ਕਰਾਂਗੇ ਕਿ ਇਹਨਾਂ ਦੀ ਇੱਕ ਯਾਦਗਾਰ ਵੱਖਰੇ ਰੂਪ ਦੇ ਵਿੱਚ ਬਣਾਵਾਂਗੇ। ਉਹ ਕਹਾਣੀ ਬਾਬੂਆਂ ਨੇ ਰਜਿਸਟਰਾਂ ਦੇ ਵਿੱਚ ਰੋਲ ਕੇ ਰੱਖ ਦਿੱਤੀ, ਕਿਸੇ ਤਣ ਪੱਤਣ ਕੋਈ ਗੱਲਬਾਤ ਜਿਹੜੀ ਉਹ ਲੱਗੀ ਨਹੀਂ। ਹੁਣ ਜਦੋਂ ਜਲਿਆਂਵਾਲੇ ਬਾਗ ਦੇ ਉੱਤੇ ਤੁਸੀਂ ਇੰਨੇ ਪੈਸੇ ਲਾ ਕੇ ਉਹਨੂੰ ਚਮਕਦਾਰ ਬਣਾ ਦਿੱਤਾ, ਅਟਰੈਕਟਿਵ ਬਣਾ ਦਿੱਤਾ, ਪਰ ਤੁਹਾਡੇ ਕੋਲ ਇਹ ਡਾਟਾ ਨਹੀਂ ਹੈਗਾ ਕਿ ਉੱਥੇ ਕਿੰਨੇ ਲੋਕ ਸ਼ਹੀਦ ਹੋਏ ਅਤੇ ਉਹ ਕੌਣ ਕੌਣ ਸਨ। ਇੱਕ 1919 ਦੇ ਵਿੱਚ, ਕਿਉਂਕਿ ਇਹ ਜਲਿਆਂਵਾਲੇ ਬਾਗ ਦਾ ਸਾਕਾ ਵਾਪਰਦਾ, ਇਹ ਤੋਂ ਪਹਿਲਾਂ ਇਤਿਹਾਸ ਦੇ ਵਿੱਚ ਕੁਛ ਇਹ ਹੋਇਆ, ਇਹ ਇਹਦੀ ਜਿਹੜਾ ਡਾਟਾ ਕੁਛ ਸਾਹਮਣੇ ਆ ਰਿਹਾ, ਇਹਦੀ ਸੱਚਾਈ ਪੂਰੇ ਦੇਸ਼ ਦੇ ਸਾਹਮਣੇ ਲੁਕੋ ਕੇ ਰੱਖੀ ਗਈ। ਜਲਿਆਂਵਾਲੇ ਬਾਗ ਦੇ ਸਾਕੇ ਤੋਂ 61 ਸਾਲ ਪਹਿਲਾਂ ਉਸੇ ਤਰਜ਼ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਇੱਕ ਕਸਬਾ ਪੈਂਦਾ ਅਜਨਾਲਾ, ਉਹਦੇ ਕੋਲ ਕੱਲਿਆਂਵਾਲਾ ਪੈਂਦਾ, ਉੱਥੇ ਵੀ ਇਸੇ ਤਰੀਕੇ ਦਾ ਸਾਕਾ ਵਾਪਰਿਆ ਸੀ। 1857 ਦੀ ਕ੍ਰਾਂਤੀ ਦੇ ਦੌਰਾਨ ਇਸ ਸਾਕੇ ਦੇ ਵਿੱਚ ਉੱਤਰ ਭਾਰਤ ਦੇ 282 ਜਿਹੜੇ ਸੈਨਿਕ ਸੀ ਉਹਨਾਂ ਦੀ ਹੱਤਿਆ ਕਰਕੇ ਉਹਨਾਂ ਦੀਆਂ ਡੈੱਡ ਬੋਡੀਜ਼ ਨੂੰ ਇੱਕ ਖੂਹ ਦੇ ਵਿੱਚ ਸੁੱਟ ਦਿੱਤਾ ਗਿਆ ਸੀ, ਔਰ ਇਹ ਖੂਹ ਨੂੰ ਕੱਲਿਆਂਵਾਲਾ ਖੂਹ ਜਿਹੜਾ ਉਹ ਕਿਹਾ ਜਾਂਦਾ। ਅੰਗਰੇਜ਼ਾਂ ਦੇ ਮੁਤਾਬਕ ਇੱਥੇ ਕਾਲੇ ਲੋਕ ਮਾਰੇ ਗਏ ਸੀ, ਸ਼ਾਇਦ ਕੱਲਿਆਂਵਾਲਾ ਕਾਲਿਆਂਵਾਲਾ ਤੋਂ ਸਟਾਰਟ ਜਿਹੜਾ ਉਹ ਹੋਇਆ ਹੋਵੇ, ਕਾਲੇ ਤੋਂ। ਜਿਵੇਂ ਜਿਹੜਾ ਜਲਿਆਂਵਾਲਾ ਬਾਗ ਹੈ, ਇਹ ਅਸਲ ਦੇ ਵਿੱਚ ਇਹਦਾ ਨਾਮ ਜਾਲੀਆਂਵਾਲਾ ਬਾਗ ਸੀਗਾ, ਜਾਲੀਆਂ ਲੱਗੀਆਂ ਹੋਈਆਂ ਸੀਗੀਆਂ ਬਾਗ ਦੇ ਬਾਹਰ, ਉੱਥੋਂ ਜਾਲੀਆਂ ਤੋਂ ਜਲਿਆਂ ਜਿਹੜਾ ਉਹ ਬਣਿਆ। ਸ਼ਾਇਦ ਕਾਲਿਆਂਵਾਲਾ ਜਿਹੜਾ ਹੈ ਉਹ ਕਾਲੇ ਤੋਂ ਸਟਾਰਟ ਹੋਇਆ ਹੋਵੇ, ਕਿਉਂਕਿ ਅੰਗਰੇਜ਼ ਜਿਹੜੇ ਨੇ ਉਹ ਇਹ ਕਹਿੰਦੇ ਸੀਗੇ ਕਿ ਇੱਥੇ ਕਾਲੇ ਲੋਕ ਮਾਰੇ ਗਏ ਸੀਗੇ। ਜਿਹੜੀ ਸੁਤੰਤਰਤਾ ਅੰਦੋਲਨ ਅਤੇ ਇਤਿਹਾਸ ਦੇ ਪੰਨਿਆਂ ਦੇ ਉੱਤੋਂ ਇਹ ਲਗਭਗ ਪੂਰੇ ਤਰੀਕੇ ਦੇ ਨਾਲ ਗਾਇਬ ਰਿਹਾ, ਅੱਜ ਵੀ ਗਾਇਬ ਹੈ। DNA ਰਿਸਰਚ ਤੋਂ ਬਾਅਦ ਇਸ ਘਟਨਾ ਦੀ ਜਿਹੜੀ ਆ ਉਹ ਪੁਸ਼ਟੀ ਹੁੰਦੀ ਆ ਕਿ ਮਰਨ ਵਾਲੇ ਸਾਰੇ ਗੰਗਾ ਘਾਟੀ ਦੇ ਉੱਤਰ ਪ੍ਰਦੇਸ਼, ਬਿਹਾਰ ਅਤੇ ਬੰਗਾਲ ਦੇ ਭਾਰਤੀ ਸੈਨਿਕ ਸੀਗੇ। ਇਹਨਾਂ ਨੇ 1857 ਦੀ ਕ੍ਰਾਂਤੀ ਦੇ ਵਿੱਚ ਬ੍ਰਿਟਿਸ਼ ਸਰਕਾਰ ਦੇ ਖਿਲਾਫ ਇੱਕ ਯੁੱਧ ਛੇੜਿਆ ਹੋਇਆ ਸੀਗਾ। ਕਾਸ਼ੀ ਹਿੰਦੂ ਵਿਸ਼ਵ ਵਿਦਿਆਲਿਆ ਦੇ ਜੀਨ ਵਿਗਿਆਨਿਕ ਪ੍ਰੋਫੈਸਰ ਗਾਨੇਸ਼ਵਰ ਚੌਬੇ, ਪੰਜਾਬ ਯੂਨੀਵਰਸਿਟੀ ਦੇ ਡਾਕਟਰ JS ਸਹਿਰਾਵਤ ਅਤੇ ਲਖਨਊ ਦੇ ਵਿੱਚ ਬੀਰਬਲ ਸਾਹਨੀ ਇੰਸਟੀਚਿਊਟ ਦੇ ਡਾਕਟਰ ਨੀਰਜ ਰਾਏ ਨੇ 8 ਸਾਲਾਂ ਦੇ ਵਿੱਚ ਸ਼ਹੀਦ ਹੋਏ ਫੌਜੀਆਂ ਦੀਆਂ ਹੱਡੀਆਂ, ਉਹਨਾਂ ਦੀਆਂ ਖੋਪੜੀਆਂ ਅਤੇ ਦੰਦਾਂ ਦਾ DNA ਟੈਸਟ ਕਰਾ ਕੇ ਦੱਸਿਆ ਕਿ ਜਿਹੜੇ ਖੂਹ ਦੇ ਵਿੱਚ ਮਿਲੇ ਜਿਹੜੇ ਉਹ ਇਹਨਾਂ ਦੇ ਪਿੰਜਰ ਸਨ, ਉਹ ਭਾਰਤੀ ਮੂਲ ਦੇ ਲੋਕਾਂ ਦੇ ਸਨ। ਇਹ ਲੋਕ ਲੜਾਕੇ ਸੀ। DNA ਦੇ ਉੱਤੇ ਹੋਇਆ ਇਹ ਸਭ ਤੋਂ ਵੱਡਾ ਰੀਸਰਚ ਜਿਹੜਾ ਉਹ ਕਿਹਾ ਜਾਂਦਾ, ਔਰ ਇਹ ਅੰਤਰਰਾਸ਼ਟਰੀ ਜਨਰਲ ਫਰੰਟੀਅਰਸ ਇਨ ਜੈਨੇਟਿਕਸ ਦੇ ਵਿੱਚ ਜਿਹੜਾ ਹੁਣ ਬਕਾਇਦਾ ਤੌਰ ਦੇ ਉੱਤੇ ਪ੍ਰਕਾਸ਼ਿਤ ਹੋ ਗਿਆ। ਇਤਿਹਾਸ ਦੇ ਇਸ ਕਾਲੇ ਚੈਪਟਰ ਦੀ ਚਰਚਾ ਇੱਕੋ ਇੱਕ ਕਿਤਾਬ ਹੈ ਜੀ, ਦੀ ਕ੍ਰਾਈਸਿਸ ਆਫ ਪੰਜਾਬ ਦੇ ਵਿੱਚ ਕੀਤੀ ਗਈ ਹੈ, ਉਦੋਂ ਹੁਣ ਇਹ ਚੀਜ਼ ਸਾਹਮਣੇ ਆਉਣੀ ਸ਼ੁਰੂ ਹੋਈ ਹੈ। 1857 ਦੇ ਵਿੱਚ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਤਾਇਨਾਤ ਰਹੇ ਬ੍ਰਿਟਿਸ਼ ਕਮਿਸ਼ਨਰ ਫੈਡਰਿਕ ਹੈਨਰੀ ਕੂਪਰ ਨੇ ਲਿਖਿਆ, ਔਰ ਉਹਨੇ ਅਜਨਾਲੇ ਦੇ ਵਿੱਚ ਭਾਰਤੀ ਫੌਜੀਆਂ ਨੂੰ ਮਾਰ ਕੇ ਖੂਹ ਦੇ ਵਿੱਚ ਸੁਟਵਾਇਆ ਸੀ। ਇਸ ਕਿਤਾਬ ਦੇ ਅਨੁਸਾਰ ਜੇ ਉੱਤਰ ਪ੍ਰਦੇਸ਼ ਦੇ ਦੋ ਸ਼ਹਿਰਾਂ ਬਨਾਰਸ ਤੇ ਕਾਨਪੁਰ ਦੇ ਵਿੱਚ ਇਹ ਘਟਨਾਵਾਂ ਨਾ ਹੁੰਦੀਆਂ ਤਾਂ ਕੱਲਿਆਂਵਾਲਾ ਜਿਹੜਾ
ਇਹ ਵੀ ਇੱਥੇ ਇਹ ਘਟਨਾ ਨਾ ਵਾਪਰਦੀ। ਅਗਸਤ 1857 ਦੇ ਵਿੱਚ ਵਾਰਾਣਸੀ ਦੇ ਚੇਤ ਸਿੰਘ ਕਿਲਾ ਘਾਟ ਦੇ ਉੱਤੇ ਉਦੋਂ ਦੇ ਗਵਰਨਰ ਜਨਰਲ ਵਾਰਨ ਹੇਸਟਿੰਗਸ ਨੇ ਕਮਾਂਡਰ ਜੇਮਸ ਜਾਰਜ ਸਮਿਥ ਦੇ ਨਾਲ ਮਿਲ ਕੇ ਹਮਲਾ ਬੋਲਿਆ ਸੀ। ਕਰੀਬ 107 ਦੀ ਮੌਤ ਤੇ 72 ਲੋਕ ਜ਼ਖਮੀ ਹੋਏ ਸੀਗੇ। ਹਾਲਾਂਕਿ ਵਾਰਨ ਹੇਸਟਿੰਗ ਇਸ ਯੁੱਧ ਦੇ ਤੋਂ ਬਾਅਦ ਇੰਨਾ ਉਹਦਾ ਡਰ ਪੈਦਾ ਹੋ ਗਿਆ ਸੀਗਾ ਕਿ ਲੋਕਾਂ ਨੂੰ ਭੱਜ ਕੇ ਆਪਣੀ ਜਾਨ ਬਚਾਉਣੀ ਪਈ ਸੀਗੀ। ਹੱਤਿਆਕਾਂਡ ਦੀ ਖਬਰ ਜਦੋਂ ਪੂਰੇ ਦੇਸ਼ ਦੇ ਵਿੱਚ ਫੈਲੀ, ਕਾਨਪੁਰ ਦੇ ਵਿੱਚ ਨਾਨਾ ਸਾਹਿਬ 1857 ਦੀ ਕ੍ਰਾਂਤੀ ਜਿਹੜੀ ਉਹਦੀ ਅਗਵਾਈ ਕਰ ਰਹੇ ਸੀਗੇ, ਉਹਦੀ ਕੈਦ ਦੇ ਵਿੱਚ ਕਈ ਅੰਗਰੇਜ਼ ਔਰਤਾਂ ਅਤੇ ਬੱਚੇ ਜਿਹੜੇ ਉਹ ਸ਼ਾਮਿਲ ਸੀਗੇ, ਜਿਹਨਾਂ ਨੂੰ ਰਿਹਾਅ ਕਰਨ ਦਾ ਫੈਸਲਾ ਕੀਤਾ ਗਿਆ। ਜਿਹੜੇ ਭਾਰਤੀ ਫੌਜੀ ਸੀਗੇ ਉਹਨਾਂ ਨੂੰ ਗੰਗਾ ਦੇ ਰਸਤੇ ਸੁਰੱਖਿਅਤ ਉਦੋਂ ਕੱਢਿਆ ਗਿਆ। ਬਨਾਰਸ ਦੇ ਵਿੱਚ ਇਸ ਹੱਤਿਆਕਾਂਡ ਦੀ ਖਬਰ ਉਸ ਵੇਲੇ ਛਾਇਆ ਹੋਈ ਸੀਗੀ। ਇਹ ਕਿਹਾ ਗਿਆ ਕਿ ਬਨਾਰਸ ਦੇ ਵਿੱਚ ਭਾਰਤੀ ਔਰਤਾਂ ਅਤੇ ਬੱਚਿਆਂ ਨੂੰ ਵੀ ਨਹੀਂ ਸੀ ਬਖਸ਼ਿਆ ਗਿਆ। ਔਰ ਪੰਜਾਬ ਦੀ ਇੱਕ ਜਿਹੜੀ ਇੰਗਲੈਂਡ ਦੇ ਵਿੱਚ ਪਹਿਲੀ ਵਾਰੀ ਇਸ ਕਿਤਾਬ ਦਾ ਹੁਣ ਜ਼ਿਕਰ ਹੋਇਆ, ਜਿਸ ਤੋਂ ਬਾਅਦ ਅਜਨਾਲੇ ਦੇ ਇਸ ਪਿੰਡ ਦੇ ਗੁਰਦੁਆਰੇ ਦੇ ਹੇਠਾਂ ਜਿਹੜਾ ਖੂਹ ਸੀਗਾ ਉੱਥੇ ਵਿਗਿਆਨਕਾਂ ਦੀ ਟੀਮ ਨੇ ਸਰਵੇ ਕੀਤਾ, ਜਿੱਥੋਂ ਉਹਨਾਂ ਨੂੰ ਕਿਤਾਬ ਦੇ ਵਿੱਚ ਲਿਖੀ ਇੱਕ ਇੱਕ ਗੱਲ ਜਿਹੜੀ ਸੀ ਉਹ ਸਹੀ ਲੱਗੀ। ਔਰ ਇਸ ਕਿਤਾਬ ਦੇ ਵਿੱਚ ਦੱਸਿਆ ਗਿਆ ਸੀਗਾ ਕਿ ਇਹਦੇ ਵਿੱਚ ਮਾਰੇ ਗਏ ਲੋਕ ਜਿਹੜੇ ਸੀ ਉਹ ਬ੍ਰਿਟਿਸ਼ ਰੈਜੀਮੈਂਟ ਤੋਂ ਸੀਗੇ ਫੌਜੀ, ਜਿਹੜੇ ਇਹਨਾਂ ਨੂੰ ਗੱਦਾਰੀ ਕਰਕੇ ਉਹਨਾਂ ਨੇ ਕਹਿੰਦੇ ਕਿ ਇਹਨਾਂ ਨੇ ਸਾਡੇ ਨਾਲ ਲੜਾਈ ਛੇੜ ਦਿੱਤੀ। ਹਾਲਾਂਕਿ ਉਹ ਕਹਿੰਦੇ ਕਿ ਅਸੀਂ ਇਹਨਾਂ ਨੂੰ ਪਸਤ ਕਰ ਦਿੱਤਾ, ਜਿਸ ਤੋਂ ਬਾਅਦ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਬ੍ਰਿਟਿਸ਼ ਜਿਹੜੇ ਸੈਨਿਕ ਸੀ ਉਹਨਾਂ ਨੇ ਇਹਨਾਂ ਨੂੰ ਮੌਤ ਦੇ ਘਾਟ ਉਤਾਰਿਆ। ਜਿਹੜੇ ਪ੍ਰੋਫੈਸਰ ਗਾਨੇਸ਼ਵਰ ਚੌਬੇ ਨੇ ਉਹ ਇਹ ਕਹਿੰਦੇ ਆ ਕਿ ਇਸ ਸੱਚਾਈ ਦੀ ਜਿਹੜੀ ਘਟਨਾ ਦੀ ਸੱਚਾਈ ਸਾਹਮਣੇ ਆਉਣ ਤੋਂ ਬਾਅਦ ਬ੍ਰਿਟਿਸ਼ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਜਿਹੜੇ ਇੱਥੇ ਮਾਰੇ ਗਏ ਲੋਕ ਸੀਗੇ ਉਹਨਾਂ ਦਾ ਡਾਟਾ ਅਵੇਲੇਬਲ ਕਰਵਾਇਆ ਜਾਵੇ, ਉਹਨਾਂ ਦੇ ਨਾਮ ਅਵੇਲੇਬਲ ਕਰਵਾਏ ਜਾਣ, ਤਾਂ ਕਿ ਜਿਹੜੇ ਉਹ ਧਰਮ ਦੇ ਨਾਲ ਰਿਲੇਟਡ ਸਨ ਉਹਦੇ ਅਨੁਸਾਰ ਉਹਨਾਂ ਦਾ ਅੰਤਮ ਸੰਸਕਾਰ ਜਿਹੜਾ ਉਹ ਕੀਤਾ ਜਾ ਸਕੇ। ਜਿਹੜੇ ਗਿਆਨੇਸ਼ਵਰ ਚੌਬੇ ਨੇ ਉਹ ਇਹ ਵੀ ਗੱਲ ਕਹਿੰਦੇ ਆ ਇਹਦੇ ਵਾਸਤੇ ਬ੍ਰਿਟਿਸ਼ ਸਰਕਾਰ ਜਿਹੜੀ ਆ ਉਹ ਮਾਫ਼ੀ ਮੰਗੇ। ਹੁਣ ਸਵਾਲ ਜਿਹੜਾ ਨਾ ਜੀ, ਸਭ ਤੋਂ ਵੱਡਾ ਇਹ ਆ ਕਿ ਅਸੀਂ ਦੂਜਿਆਂ ਤੋਂ ਮਾਫ਼ੀਆਂ ਕਿੰਨੀਆਂ ਮਰਜ਼ੀ ਮੰਗਵਾਈ ਚੱਲੀਏ, ਅਸੀਂ ਉਹਨਾਂ ਦੇ ਵਾਸਤੇ ਜਿਹੜਾ ਉਹ ਕੀ ਕੀਤਾ? ਕਿਉਂਕਿ ਅੱਜ ਇਸ ਵੇਲੇ ਆਜ਼ਾਦੀ ਦਾ ਗੋਲਡਨ ਜੁਬਲੀ ਮਨਾਈ ਜਾ ਰਹੀ ਹੈ ਨਾ 75 ਸਾਲਾਂ ਦੇ ਦੌਰਾਨ, ਅਤੇ ਸਾਡੀ ਬਦਕਿਸਮਤੀ ਇਹ ਆ ਕਿ ਜਲ੍ਹਿਆਂਵਾਲਾ ਬਾਗ ਜਾਂ ਜਿਹੜੇ ਇਹ ਕਲਿਆਂਵਾਲਾ ਜਿਹੜਾ ਸਾਕਾ ਹੋਇਆ, ਚਲੋ ਇਹ ਤਾਂ ਉਜਾਗਰ ਹੀ ਹੁਣ ਹੋ ਰਿਹਾ, ਜਲ੍ਹਿਆਂਵਾਲਾ ਬਾਗ ਤਾਂ ਸਾਡੇ ਕੋਲ ਹੈ ਨਾ, ਕੀ ਇਹਦੀ ਇਹ ਨਹੀਂ ਕੀਤੀ ਜਾ ਸਕਦੀ ਕਿ ਲੋਕਾਂ ਨੂੰ ਕਿਹਾ ਜਾਵੇ ਕਿ ਲੋਕ ਸਾਹਮਣੇ ਆਉਣ ਔਰ ਇਹਦਾ ਪ੍ਰਚਾਰ ਪਾਕਿਸਤਾਨ ਦੇ ਵਿੱਚ ਵੀ ਕੀਤਾ ਜਾਵੇ? ਕਿਉਂਕਿ ਜਲ੍ਹਿਆਂਵਾਲੇ ਬਾਗ ਦੇ ਵਿੱਚ ਸ਼ਹੀਦ ਹੋਣ ਵਾਲੇ ਜਿਹੜੇ ਲੋਕ ਸੀ ਬਿਨਾਂ ਕਿਸੇ ਸ਼ੱਕ ਦੇ ਇਹ ਅਣਵੰਡੇ ਮੁਲਕ ਦੇ ਲੋਕ ਸਨ, ਖਾਸ ਤੌਰ ਦੇ ਉੱਤੇ ਅਣਵੰਡੇ ਪੰਜਾਬ ਦੇ ਲੋਕ ਸਨ ਬਹੁਤੇ ਇਹਨਾਂ ਦੇ ਵਿੱਚ, ਹੋ ਸਕਦਾ ਪੰਜਾਬ ਤੋਂ ਉੱਠ ਕੇ ਉਹ ਕਿਤੇ ਹੋਰ ਥਾਵਾਂ ਦੇ ਉੱਤੇ ਬੈਠ ਗਏ ਹੋਣ, ਪੂਰੇ ਮੁਲਕ ਭਰ ਦੇ ਵਿੱਚ ਇਸ਼ਤਿਹਾਰ ਦਿੱਤੇ ਜਾ ਸਕਦੇ ਆ, ਪਾਕਿਸਤਾਨ ਦੇ ਨਾਲ ਗੱਲ ਕਰਕੇ ਇਸ਼ਤਿਹਾਰ ਦਿੱਤੇ ਜਾ ਸਕਦੇ ਆ, ਅਤੇ ਇਹ ਡਾਟਾ ਘੱਟੋ ਘੱਟ ਇਕੱਠਾ ਹੋ ਜਾਵੇ, ਇਹ ਤਾਂ ਪਤਾ ਲੱਗੇ ਕਿੰਨੇ ਲੋਕ ਉੱਥੇ ਸ਼ਹੀਦ ਹੋਏ ਸਨ। ਪਰ ਇਹ ਸਾਡਾ ਜਿਹੜਾ ਅਵੇਸਲਾਪਨ ਹੈ ਇਹ ਹਮੇਸ਼ਾ ਕਾਇਮ ਰਿਹਾ, ਕੁਛ ਦਿਨ ਅਖਬਾਰਾਂ ਦੀਆਂ ਸੁਰਖੀਆਂ ਬਣਦੀਆਂ ਨੇ, ਜਾਂ ਤੁਸੀਂ ਇਹ ਕਹਿ ਲਓ ਹੁਣ ਇਹ ਯੁੱਗ ਸੋਸ਼ਲ ਮੀਡੀਆ ਦਾ, ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਚੀਜ਼ ਜਿਹੜੀ ਆ ਉਹ ਉਨੀ ਦੇਰ ਤੱਕ ਟ੍ਰੈਂਡ ਕਰਦੀ ਆ, ਚਰਚਾ ਦੇ ਵਿੱਚ ਰਹਿੰਦੀ ਆ ਜਦੋਂ ਤੱਕ ਕੋਈ ਹੋਰ ਚੀਜ਼ ਆ ਕੇ ਉਹਨੂੰ ਕਵਰ ਨਹੀਂ ਕਰ ਲੈਂਦੀ। ਬਿਲਕੁਲ ਖਰੀ ਤਸਵੀਰ ਤੁਸੀਂ ਦਰਸ਼ਕਾਂ ਦੇ ਸਾਹਮਣੇ ਰੱਖੀ ਹੈ ਅੱਜ ਦੇ ਯੁੱਗ ਦੀ, ਅਤੇ ਫਿਲਹਾਲ ਪ੍ਰੋਗਰਾਮ ਨੂੰ ਇੱਥੇ ਸਮੇਟਣ ਦਾ ਵੇਲਾ ਹੋ ਗਿਆ। ਪਨੂ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਦਰਸ਼ਕਾਂ ਦੇ ਨਾਲ ਵਿਚਾਰ ਸਾਂਝੇ ਕੀਤੇ। ਧੰਨਵਾਦ ਜੀ, ਧੰਨਵਾਦ, ਥੈਂਕ ਯੂ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ੍ਹ ਨੂੰ ਫਿਰ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ, ਅਤੇ ਤੁਸੀਂ ਜੁੜੇ ਰਹਿਣਾ ਜੀ ਪੰਜਾਬੀ ਨੈਸ਼ਨਲ ਟੀਵੀ ਦੇ ਨਾਲ। ਉਮੀਦ ਤੁਹਾਡੀ, ਖੁਸ਼ੀ ਸਾਡੀ।